साढ़े मानयोग सीएम साहब के दिशा निर्देश ने कि पंजाब नूं आपां ड्रग फ्री करना ते गैंगस्टर जिहड़ा कल्चर है उहनूं फिनिश करना उहदे तहत ही अमृतसर कमिश्नरेट पुलिस नूं बड़ी अच्छी कामयाबी मिली है। 3 किलो हीरोइन फड़ी गई है, बरामद हुई है, एक इनोवा कार ते 9 लाख ड्रग मनी कैश ये फड़िया गया। इहदे च 4 मुलजम ने जिहड़े गिरफ्तार होए है, विक्रमजीत सिंह, रिशपाल सिंह, गौरव उर्फ काली ते साहिल कुमार। ये जिहड़ा रिशपाल है किंगपिन है दा इस जिहड़ा ड्रग कार्टल है उहदे च पुराने पहला भी इत्थे मुकदमे दर्ज है, एक सराया अमानत खान का है, एक लोपोके थाने का भी है। सो बेसिकली ये जेल दे विचों ही सारा संपर्क होया। और जे आप देखिए तो इन्हों का प्रोफेशन वाइज ज़्यादातर कोई ऑटो चला रहा, कोई टैक्सी चला रहा, तो रिशपाल सिंह ने सारे उन्होंने क्लब किया तो अपना नैटवर्क चलाया। सो मैं समझदा कि बहुत वड्डी साडी टीम की कामयाबी है जिस मिस्टर हरप्रीत मंडेर ने, अभिमन्यु राणा जी ने, प्रभजोत विरक ने, साडे कमलजीत ते अमोलक, ये इन्हों का बड़ा अच्छा कारगुजारी रही है और मैं सारी टीम को मुबारकबाद दिंदा। नैक्सट जिहड़ा दूसरा हैगा वो साड़ी CIA 2 की टीम ने इंस्पैक्टर दिलबाग सिंह ते सारे ऑफिसर की रहनुमाई वो 13.32 बोर के पिस्टल बरामद किए। ये भी मध्य प्रदेश तो आए थे और एक जिहड़ा पुराना क्रिमिनल है अमृतपाल सिंह, ये खिलाफ़ पहला भी जिहड़े 8 मुकदमे दर्ज ने वक्रे वक्रे पुलिस स्टेशन स्पैशली तरन तारण ते अमृतसर रूरल दे विच। ये बंदा भी पुराना क्रिमिनल्स नाल जुड़िया होया और उहदे च एक गल होर नवीं आई है इंपोर्टेंट कि इत्थों कुछ ड्रग भी लैके जांदा सी मध्य प्रदेश तो स्मॉल क्वांटिटी। सो उन्होंने एक जिहड़ा रिलेशनशिप ऑफ कन्वीनियंस बनिया होया सीगा, इहदे च भी जिहड़ी तो I-20 व्हीकल भी फड़ी गई है और सारा ये मनी ट्रेल भी असी देख रहे हैं। और मध्य प्रदेश का जिवें तुहानू पहला भी किया काफ़ी हाईएस्ट लैवल ते गल उन्हां दी टेकअप हुई हुई है एंड मेरा ख्याल कुछ ऑपरेशन या एक्शन उत्थे ऑलरेडी शुरू हो चुके हैं, तुहाडे नाल शेयर करांगे। सो मैं इहनू भी बहुत वड्डी कामयाबी मंगदा बहुत जिहड़ा ड्रग फ्रंट एंड गैंगस्टर फ्रंट दे उत्ते। जलंधर भी हुई है सेम मध्य प्रदेश तो, खन्ने वगैरह होर डिस्ट्रिक्ट्स भी काफी हुई है। अमृतसर तो पुलिस ही सतर्क है जी, पहला भी बंदा आंदे होणगे। मैं सोचदा कि इट इज़ अ गुड इनिशिएटिव, पुलिस नूं सगों आपां नूं पैट करना चाहिए है, रादर इन पॉजिटिव वे च लईए कि जे पुलिस की डिटेक्शन बैटर है या पुलिस की इंटैलीजेंस बैटर है तो ही रिकवरीज हो रही है। इदां दी कोई गल नहीं जी, देखो पता की है ये बेसिकली एक जे कोई मैनुफैक्चर है उन्हें कोई कलाइंट लभना ही है तो उहदे च कोई ना कोई हरेक बंदे नूं लालच होता। बेसिकली जिहड़े हथियारां दे कल्चर दे विच गल ये चली है कि लिया के इत्थे वेचण दा काम ज़्यादा लोग कर रहे क्रिमिनल्स, क्योंकि उन्होंने लगता कि गेड़े सानूं 4 पैसे बच जाणगे। जिवें ड्रग दे विच पैसा मेन है, इदां ही जिहड़ा वैपन इहदा नैटवर्क है, रैकेट है, इहदे च वी इही गल्लां सामणे आउंदियां। नहीं अभी कोई सामने नहीं आई बात, 13 पिस्टल्स आए हैं तो इसका सारा हम देखेंगे कि वो इनके आगे फॉरवर्ड लिंक क्या थे। बैकवर्ड लिंक तो मध्य प्रदेश हो गए कि उनको किसके पास जाना था, वो भी सारे बंदे इसमें नामजद किए जाएंगे एंड वी विल इन्वेस्टिगेट जी। देखो जे कोई बाय करता है कोई इलीगल वैपन तो बंदा क्रिमिनल सोचता तो हो ही गया ना जी उस दिन, मेरा तो ये मानना है। बाकी वो जिहड़े आपां जिन्ने भी इहदे कॉन्टैक्ट्स ने उन्होंने असी करके जिहदा जिहदा जो रोल आया तुहाडे सामने वो ही पेश करांगे एंड उन्होंने बुक करांगे। नहीं अजे सामने नहीं आया जी, ये पुराना आप ही क्रिमिनल है। मैं तुहानूं जिवें दस्सिया 8 मुकदमे ने, NDPS का भी, आर्म्स एक्ट के भी है, तरन तारण के विच ने, GRP पटियाला, काफ़ी मतलब पुराना हार्ड एंड क्रिमिनल है। और मेनली अजे गल यही आई कि मनी वास्ते इनू लग्या कि मैं आके
ਇਹਦੇ ਤੋਂ ਚਾਰ ਪੈਸੇ ਕਮਾ ਲਾਂ। ਬਟ ਜਿਹੜਾ ਉਹ ਐਂਗਲ ਹੈ ਉਹ ਅਸੀਂ ਸਾਰੀ ਇਹਦੀ ਜਿਹੜੀ ਟੈਕਨੀਕਲ ਐਵੀਡੈਂਸ ਵੀ ਸਾਰੀ ਉਹਨੂੰ ਐਨਾਲਾਈਜ਼ ਕਰ ਰਹੇ ਹਾਂ। ਸਰ ਕਿਉਂ ਨਾ ਕੇਸ ਪ੍ਰੋਪਰਟੀ ਬਹੁਤ ਜਾਂਦੇ ਨੇ ਪਿਸਟਲ ਦੀ ਚੌਥੀ ਪੰਜਵੀਂ ਰਿਕਵਰੀ ਹੈ ਪੰਜਾਬ ਦੇ ਕੋਈ ਥਾਣੇ ਤੋਂ ਜਿਹੜੀਆਂ ਖਬਰਾਂ ਵੀ ਆਈਆਂ ਸੀ ਜਿਹੜੀ ਕੇਸ ਪ੍ਰੋਪਰਟੀ ਸੀ ਉਹ ਤੋਂ ਵੈਪਨ ਚੋਰੀ ਵੀ ਹੋਏ ਸੀਗੇ ਤੁਹਾਡਾ ਕੀ ਪ੍ਰੋਸੀਜਰ ਰਹਿੰਦਾ ਕਿ ਇਹਨਾਂ ਨੂੰ ਕੀ ਕਰਦੇ ਜੇ ਤੁਸੀਂ ਇਹਨੂੰ ਕੇਸ ਦੇਖੋ ਇਹ ਤਾਂ ਕੋਰਟ ਦੇ ਵਿੱਚ ਮਾਲ ਮੁਕੱਦਮਾ ਹੈ ਜੀ ਇਟ ਇਜ਼ ਏ ਕੋਰਟ ਪ੍ਰੋਪਰਟੀ ਉਸ ਤੋਂ ਬਾਅਦ ਕੋਰਟ ਦੇ ਫੈਸਲੇ ਤੋਂ ਬਾਅਦ ਜਿੱਦਾਂ ਕੋਰਟ ਕਹਿੰਦੀ ਹੈ ਫਿਰ ਇਹ ਉੱਥੇ ਡਿਪੋਜ਼ਿਟ ਹੋ ਜਾਂਦੇ ਨੇ ਹਾਂ ਉਸ ਤੋਂ ਬਾਅਦ ਜਿਹੜਾ ਸਿਸਟਮ ਹੈਗਾ ਗਵਰਨਮੈਂਟ ਦਾ ਬਣਿਆ ਉਹਦੇ ਮੁਤਾਬਕ ਹੀ ਡਿਸਪੋਜ਼ਲ ਹੁੰਦੀ ਹੈ। ਸਰ ਮੋਰ ਓਵਰ ਤੁਸੀਂ ਜਿਵੇਂ ਕਿਹਾ ਹੈਗਾ ਕਿ ਜਿਹੜੇ ਚਾਰ ਜਣੇ ਫੜਿਆ ਹੈ ਇਹਨਾਂ ਚ ਕੋਈ ਆਟੋ ਚਲਾਉਂਦਾ ਸੀਗਾ ਕੋਈ ਛੋਟੇ ਟੈਕਸੀ ਵਗੈਰਾ ਆਟੋ ਚਲਾਉਂਦੇ ਸੀਗੇ ਸਰ ਇੱਥੇ ਅੰਮ੍ਰਿਤਸਰ ਚ ਦੇਖਿਆ ਗਿਆ ਵੀ ਕਈ ਜਿਹੜੇ ਪ੍ਰਵਾਸੀ ਹੈਗੇ ਨੇ ਉਹਨਾਂ ਵੱਲ ਕਿਹਾ ਗਿਆ ਹੈਗਾ। ਦੇਖੋ ਆਪਾਂ ਜਿਹੜੀ ਕੌਂਸਟੈਂਟ ਪੁਲਿਸ ਦਾ ਵਰਕ ਹੈ ਉਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਜਦੋਂ ਆਪਾਂ ਆਏ ਸੀ ਪ੍ਰਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸੋ ਪ੍ਰਵੈਂਸ਼ਨ ਦੇ ਵਿੱਚ ਆਲਰੇਡੀ ਅਸੀਂ ਬਹੁਤ ਜ਼ਿਆਦਾ ਪ੍ਰਿਵੈਂਟਿਵ ਐਕਸ਼ਨ ਲਿਆ ਅੱਜ ਦੀ ਕਿਉਂਕਿ ਪ੍ਰੈਸ ਕਾਨਫਰੰਸ ਇਹਨੂੰ ਤੁਹਾਡੇ ਨਾਲ ਫਿਰ ਸ਼ੇਅਰ ਕੱਲ੍ਹ ਪਰਸੋਂ ਮੈਂ ਪ੍ਰੈਸ ਨੋਟ ਦੇ ਰਾਹੀਂ ਕਰ ਦਾਂਗਾ ਜਿਹੜੀ ਤੁਹਾਡੀ ਗੱਲ ਹੈ ਉਹਦੇ 'ਤੇ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ ਸਟ੍ਰੇਂਜਰ ਰੋਲਸ ਹੁੰਦੇ ਪਰਚੇ ਅਜਨਬੀ ਕਹਿੰਦੇ ਉਹਨਾਂ ਨੂੰ ਉਹ ਵੀ ਸਾਰੀ ਵੈਰੀਫਿਕੇਸ਼ਨ ਜਿਹੜੀ ਡਰਾਈਵ ਅਸੀਂ ਉਹਨੂੰ ਆਪਣੇ ਪਾਲਿਸੀ 'ਚ ਰੱਖਿਆ ਹੋਇਆ ਨੈਕਸਟ ਫੇਜ਼ ਦੇ ਵਿੱਚ ਉਹ ਵੀ ਹੋਏਗੀ। ਦੇਖੋ ਅਲੱਗ ਅਲੱਗ ਮੁਕੱਦਮੇ ਅੱਠ ਮੁਕੱਦਮਿਆਂ 'ਚ ਬੰਦਾ ਦੋਸ਼ੀ ਹੈ ਜੀ ਆਰਮਸ ਐਕਟ ਦੇ ਵੀ ਹੈਗੇ ਆ ਉਹ ਸਾਰਾ ਅਸੀਂ ਕਢਾ ਰਹੇ ਹਾਂ ਤੁਹਾਡੇ ਨਾਲ ਸ਼ੇਅਰ ਕਰਕੇ ਇਹਨੂੰ ਬੜਾ ਡੀਪਲੀ ਸਾਰੀ ਇਨਵੈਸਟੀਗੇਸ਼ਨ ਹੋਏਗੀ। ਦੇਖੋ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਆਉਂਦੀ ਤਾਂ ਇਹ ਅਕਰੋਸ ਬਾਰਡਰ ਹੀ ਹੈ ਜੀ ਇਹਦਾ ਸੋਰਸ ਅਸੀਂ ਕਰ ਰਹੇ ਹਾਂ ਤੁਹਾਨੂੰ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹਦਾ ਸੋਰਸ ਤੱਕ ਅਸੀਂ ਪਹੁੰਚ ਜਾਈਏ ਇੱਕ ਵਾਰ। ਸਰ ਦੇਖਿਆ ਗਿਆ ਜੇਲ੍ਹ ਦੇ ਵਿੱਚੋਂ ਜਿਹੜੇ ਨੈਟਵਰਕ ਚਲਾ ਰਹੇ ਕਈ ਗੈਂਗਸਟਰ ਵਗੈਰਾ ਲੱਗਦਾ ਨਹੀਂ ਕਿ ਜੋ ਜੈਮਰ ਲੱਗੇ ਹੋਣ ਦੇ ਬਾਵਜੂਦ ਵੀ ਫਿਰ ਵੀ ਕਿਤੇ ਨੈਗਲੀਜੈਂਸੀ ਬਹੁਤ ਹੈ ਜੇਲ੍ਹ ਡਿਪਾਰਟਮੈਂਟ। ਭਾਈ ਸਾਹਿਬ ਦੇਖੋ ਮੈਂ ਉਸ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਤੁਹਾਨੂੰ ਵੀ ਪਤਾ ਕਿ ਜਿੱਥੇ ਵੀ ਹਿਊਮਨ ਰਹਿੰਦੇ ਆ ਉੱਥੇ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਬਣਾ ਲੈਂਦੇ ਆਪਣਾ ਕਮਿਊਨੀਕੇਸ਼ਨ ਦਾ ਪਰ ਉਹਨੂੰ ਮਤਲਬ ਆਈ ਡੋਂਟ ਵਾਂਟ ਟੂ ਕਮੈਂਟ ਔਨ ਐਨੀਥਿੰਗ ਜਿਹੜਾ ਸਾਡਾ ਕੰਮ ਹੈ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ। ਇਹ ਚੈੱਕ ਕਰਦੇ ਹਾਂ ਜੀ ਹੁਣ ਇਹਦੇ ਕਹਿਣ ਮੁਤਾਬਕ ਤਾਂ ਹੈਗਾ ਵੀ ਸਾਨੂੰ 50,000 ਜਾਂ ਜ਼ਿਆਦਾ ਪੈਸੇ ਬਚਦੇ ਇੱਕ ਪਿਸਟਲ ਦੇ ਮਤਲਬ ਬਟ ਇਟ ਇਜ਼ ਸਬਜੈਕਟ ਟੂ ਵੈਰੀਫਿਕੇਸ਼ਨ। ਮੱਧ ਪ੍ਰਦੇਸ਼ ਜੀ ਦੇਖੋ ਜਿਹੜੀ ਸਿੰਥੈਟਿਕ ਡਰੱਗਸ ਦੀ ਆਪਣੀ ਰਿਕਵਰੀ ਹੋਈ ਸੀ ਪਿੱਛੇ ਗੋਲੀਆਂ ਦੀ ਟ੍ਰੈਮਾਡੋਲ ਦੀ ਉਹਦੇ 'ਚ ਅਸੀਂ ਬਹੁਤ ਜ਼ਿਆਦਾ ਡਿਟੇਲ 'ਚ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਬੈਕਵਰਡ ਲਿੰਕੇਜਿਸ ਸਾਰੇ ਅਸੀਂ ਉਹਨੂੰ ਬੈਂਕ ਅਕਾਊਂਟਸ ਐਂਡ ਔਰ ਐਵਰੀਥਿੰਗ ਇਜ਼ ਬੀਂਗ ਐਗਜ਼ਾਮਿਨਡ ਉਹ ਮੈਂ ਇਸ ਸਟੇਜ 'ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ ਪਰ ਸਾਡਾ ਇਹ ਮਕਸਦ ਰਹਿੰਦਾ ਕਿ ਕਿਤੇ ਵੀ ਮੈਨੂਫੈਕਚਰਿੰਗ ਤੱਕ ਅਸੀਂ ਪਹੁੰਚੀਏ ਜਿੱਥੇ ਵੀ ਕੋਈ ਡਰੱਗ ਦੇ ਨਾਲ ਰਿਲੇਟਡ ਹੈ। ਦੇਖੋ ਲਾਇਸੈਂਸਡ ਜਿਹੜੇ ਵੈਪਨ ਵਾਲੇ ਆਰਮ ਲਾਇਸੈਂਸ ਹੋਲਡਰ ਨੇ ਜੀ ਉਹ ਤਾਂ ਸਾਡੇ ਨਿਗਾਹ 'ਚ ਨੇ ਔਨ ਰਿਕਾਰਡ ਨੇ ਇਹ ਤਾਂ ਸਾਰੇ ਇਲੀਗਲ ਵਾਲੇ ਆ ਇਹਦੇ 'ਚ ਮੈਂ ਤੁਹਾਨੂੰ ਜਿਵੇਂ ਪਹਿਲਾਂ ਰਿਕੁਐਸਟ ਕੀਤੀ ਹੈ ਕਿ ਇਹਦੇ 'ਚ ਅਸੀਂ ਅਗਲਾ ਇਹ ਦੇਖਣਾ ਕਿ ਕੌਣ ਬੰਦੇ ਇਹਦੇ ਇਹਦੀ ਐਂਡ ਕਿਹਦੇ ਕੋਲ ਜਾ ਕੇ ਹੋਣਾ ਸੀਗਾ ਉਹ ਇੰਪੋਰਟੈਂਟ ਹੈ ਸਾਡੇ ਵਾਸਤੇ ਵੀ ਉਹ ਕਿਉਂ ਮੰਗ ਰਹੇ ਆ ਉਹਨਾਂ ਦਾ ਕੀ ਮਕਸਦ ਹੈ। ਅੱਜ ਵੀ ਇੱਕ ਲਾਇਸੈਂਸ ਤੇ ਦੋ ਵਾਰਤਾਂ ਰੱਖੇ ਬੈਠੇ ਨੇ ਜਦਕਿ ਇੱਕ ਚੜਿਆ ਇਲੀਗਲ ਵੈਪਨ ਤਾਂ ਦੇਖੋ ਜਿੱਥੇ ਵੀ ਆਉਂਦਾ ਆਪਣੇ ਕੋਲ ਆਰਮਸ ਐਕਟ ਬੜਾ ਕਲੀਅਰ ਆ ਜੀ ਔਰ ਉਹਦੀ ਜਿਹੜੀ ਹੁਣ ਨਵੀਂ ਅਮੈਂਡਮੈਂਟ ਹੋਈ ਉਹ ਬੜੀ ਸਟ੍ਰਿਕਟ ਹੋ ਗਈ ਹੈ। ਤਕਰੀਬਨ ਅਸੀਂ 27 ਦੇ ਕਰੀਬ ਕਰ ਚੁੱਕੇ ਹਾਂ ਜੀ ਐਗਜ਼ੈਕਟ ਮੈਨੂੰ ਨੰਬਰ ਨਹੀਂ ਯਾਦ ਤੋ ਆਈ ਐਪਰੀਸ਼ੀਏਟ ਕਿ ਦੇਖੋ ਪੁਲਿਸ ਅੱਛਾ ਕੰਮ ਕਰ ਰਹੀ ਹੈ ਤਾਂ ਹੀ ਸਰ ਕਿਸੇ ਗੱਲ ਨਹੀਂ ਜੀ ਉਹਦਾ ਵੀ ਸਰ ਇਹ ਬੰਦਾ ਪਹਿਲਾਂ ਹੀ ਤਾਂ ਤੁਸੀਂ ਕਿਹਾ ਕਿ ਰੱਖੀ ਹੈ ਭਾਈ ਸਾਹਿਬ ਤਾਂ ਹੀ ਫੜਿਆ ਗਿਆ ਉਹ ਕਰ ਰਹੇ ਹਾਂ ਜੀ ਮੈਂ ਤੁਹਾਨੂੰ ਦੇਖੋ ਪਤਾ ਕੀ ਜੇ ਆਪਾਂ ਇੱਥੇ ਗੱਲ ਕਰ ਦਿੰਦੇ ਹਾਂ ਫਿਰ ਗੱਲ ਨਿਕਲ ਜਾਂਦੀ ਹੈ ਅਗਲਾ ਅਲਰਟ ਹੋ ਕੇ ਆਪਣਾ ਭੱਜ ਜੂਗਾ ਬੰਦ ਕਰਕੇ ਉਹ ਫਿਰ ਥੋੜ੍ਹਾ ਜਿਹਾ ਕਈ ਗੱਲਾਂ ਤੁਹਾਨੂੰ ਵੀ ਪਤਾ ਹੀ ਹੈ ਸਾਰੀਆਂ ਜੀ।